ਇਹ ਤਾਂ ਹੈ ਤਾਂ ਨਹੀਂ ਕੋਈ ਨਹੀਂ ਇਸ ਬਾਕਸ ਦੇ ਵਿੱਚ ਪਾਣਾ ਹੈ। ਅੱਛਾ ਇੱਕ ਟਾਈਮ ਦੇ ਵਿੱਚ ਜ਼ਰੂਰਤ ਦੇ ਮੁਤਾਬਕ ਸਰਫ ਪਾਣਾ ਹੈ ਜਿੰਨਾ ਜਿਹੜਾ ਸਰਫ ਇੱਕ ਵਾਰੀ ਪਾਓਗੇ ਨਾ ਇੱਕ ਟਾਈਮ 'ਚ ਇਸਤੇਮਾਲ ਹੋਏਗਾ। ਇੱਕ ਟਾਈਮ 'ਚ ਇਸਤੇਮਾਲ ਜਿੰਨਾ ਜਿੰਨਾ ਵੀ ਪਾਉਣਾ ਵੀ ਤੁਸੀਂ ਪਾਣਾ ਇਹਦੇ ਵਿੱਚ ਨਾ ਇੱਕ ਟਾਈਮ ਦੇ ਵਿੱਚ 5 ਸੂਟ ਜਿਹੜੇ ਵੱਡੇ ਆ ਨਾ ਉਹ ਪੈ ਸਕਦੇ ਆ ਮੇਰੇ। ਇੱਕ ਟਾਈਮ 'ਚ 5 ਸੂਟ ਵੱਡੇ ਪੈ ਸਕਦੇ 6 ਨਹੀਂ ਪਾਣੇ 5 ਹੀ ਪਾਣੇ ਘੱਟ ਬੇਸ਼ੱਕ ਜਿੰਨੇ ਮਰਜ਼ੀ ਪਾ ਲਓ ਜ਼ਿਆਦਾ ਨਹੀਂ ਪਾਣੇ। ਜ਼ਿਆਦਾ ਨਹੀਂ ਪਾਣੇ ਠੀਕ ਹੋ ਗਿਆ ਇਹਦੇ ਵਿੱਚ ਨਾ ਫਿਲਟਰ ਲੱਗੇ ਹੋਏ ਆ ਕੱਪੜੇ ਦੀ ਜਿਹੜੀ ਮੈਲ ਵਗੈਰਾ ਹੋਏਗੀ ਨਾ ਇਹਦੇ ਵਿੱਚ ਆ ਜਾਏਗੀ। ਠੀਕ ਹੈ ਜਦੋਂ ਕੋਈ 10 ਕੁ ਵਾਰੀ ਕੱਪੜੇ ਵਾਸ਼ ਕਰ ਲਓ ਨਾ ਹਾਂਜੀ ਉਦੋਂ ਇਹਨੂੰ ਸਾਫ਼ ਕਰਨਾ ਸਿੰਪਲ ਪਾਣੀ ਦੇ ਨਾਲ ਵਾਸ਼ ਕਰਨਾ। ਠੀਕ ਹੋ ਗਿਆ ਬੁਰਸ਼ ਵਗੈਰਾ ਨਹੀਂ ਲਗਾਉਣਾ ਕੋਈ ਵੀ ਕਿਸੇ ਕਿਸਮ ਦਾ। ਇਹਨੂੰ ਖੋਲ੍ਹਣਾ ਹੋਵੇ ਤੇ ਇਹਨੂੰ ਥੋੜਾ ਜਿਹਾ ਪੁਸ਼ ਕਰੋਗੇ ਤੇ ਖੁੱਲ ਜਾਏਗਾ। ਠੀਕ ਹੋ ਗਿਆ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਲਾਈਨ ਦੇ ਵਿੱਚ ਰੱਖ ਕੇ ਇਹਨੂੰ ਪੁਸ਼ ਕਰਕੇ ਲੱਗਣਾ ਜੀ ਇਹਨੇ ਪੁਸ਼ ਕਰਕੇ ਲਗਾ ਪੁਸ਼ ਦੇਣਾ। ਕਰਕੇ ਲਗਾਉਣਾ ਤੇ ਜਦੋਂ ਕੱਢਣਾ ਵਾ ਉਦੋਂ ਵੀ ਪੁਸ਼ ਕਰਕੇ ਕੱਢਣਾ। ਠੀਕ ਹੈ ਇਹ ਦੋਨੋਂ ਹੈ ਇਹ ਸਾਫ਼ ਕਰਨੇ ਨਾਲ ਦੋਨੋਂ ਸਾਈਡਾਂ ਕੱਪੜੇ ਤੇ ਸਰਫ ਪਾਉਣ ਤੋਂ ਬਾਅਦ ਨਾ ਇਹਦਾ ਤੁਸੀਂ ਦਰਵਾਜ਼ਾ ਬੰਦ ਕਰ ਦਿਓ। ਠੀਕ ਹੋ ਗਿਆ ਜਿੰਨੀ ਦੇਰ ਮਸ਼ੀਨ ਚੱਲਣੀ ਹੈ ਨਾ ਉਨੀ ਦੇਰ ਪਾਣੀ ਖੁੱਲਾ ਰਹਿਣਾ ਚਾਹੀਦਾ। ਵੈਸੇ ਪਾਣੀ ਬੇਸ਼ੱਕ ਬੰਦ ਕਰ ਦਿਓ ਲੇਕਿਨ ਜਿੰਨੀ ਦੇਰ ਚੱਲਣਾ ਉਨੀ ਦੇਰ ਲਾਜ਼ਮੀ ਖੁੱਲਾ ਹੋਣਾ ਚਾਹੀਦਾ। ਉਨੀ ਦੇਰ ਖੁੱਲਾ ਹੋਣਾ ਚਾਹੀਦਾ ਤੇ ਡਰੇਨ ਪਾਈਪ ਜਿਹੜਾ ਇਹਦਾ ਨੀਚੇ ਹੋਣਾ ਚਾਹੀਦਾ ਡਰੇਨ ਪਾਈਪ ਨੀਚੇ ਹੋ ਜਦੋਂ ਇਸਤੇਮਾਲ ਕਰਨੀ ਸਭ ਤੋਂ ਪਹਿਲਾਂ ਇਹਦੀ ਪਾਵਰ ਔਨ ਕਰਨੀ ਹੈ। ਹਾਂਜੀ ਇਹਨਾਂ ਸਟੈਂਡਰਡ ਤੇ ਆ ਜਾਣਾ ਪਹਿਲੇ ਹੀ। ਠੀਕ ਹੈ ਸਟੈਂਡਰਡ ਦੇ ਉੱਤੇ ਨਾ ਤੁਸੀਂ ਜਿਹੜੇ ਮਿਕਸ ਕੱਪੜੇ ਜ਼ਿਆਦਾਤਰ ਘਰਾਂ 'ਚ ਇਹੀ ਚੱਲਦੇ ਕਿ ਮਿਕਸ ਕੱਪੜੇ ਵਾਸ਼ ਕਰਨੇ। ਹਾਂਜੀ ਅਗਰ ਤੇ ਮਿਕਸ ਵਾਸ਼ ਕਰਨੇ ਨਾ ਇਹਨੂੰ ਪਾਵਰ ਔਨ ਕਰਕੇ ਹਾਂਜੀ ਸਟੈਂਡਰਡ ਤੇ ਹੋਏਗਾ ਇਹਨੂੰ ਸਟਾਰਟ ਕਰ ਦੇਣਾ ਬਸ। ਹੋਰ ਤੁਸੀਂ ਕੁਝ ਵੀ ਨਹੀਂ ਕਰਨਾ। ਕੁਝ ਵੀ ਨਹੀਂ ਕਰਨਾ ਸਟੈਂਡਰਡ ਤੇ ਹੋਣਾ ਇਹਨੂੰ ਸਟਾਰਟ ਕਰ ਦੇ ਇੱਥੇ ਸਟਾਰਟ ਕਰ ਇੱਥੇ ਨੇ ਪਾਣੀ ਵੀ ਲੈ ਲੈਣਾ ਕੱਪੜੇ ਦੇ ਹਿਸਾਬ ਨਾਲ ਟਾਈਮ ਵੀ ਸਿਲੈਕਟ ਕਰ ਲੈਣਾ ਸਾਰਾ ਕੁਝ ਇਹਨੇ ਆਪੇ ਸਿਲੈਕਟ ਕਰਨਾ। ਠੀਕ ਇਹ ਕਿ ਸਿੰਪਲ ਤਰੀਕਾ ਇਹਦਾ ਚਲਾਉਣ ਦਾ ਇਹੀ ਹੈਗਾ ਜੇ ਕਿ ਪਾਵਰ ਔਨ ਕਰਨੀ ਹੈ ਹਾਂਜੀ ਇਹਨੂੰ ਸਟਾਰਟ ਕਰ ਇਹਨੂੰ ਸਟਾਰਟ ਕਰ ਦੇਣਾ। ਠੀਕ ਹੋ ਗਿਆ ਉਸ ਤੋਂ ਇਲਾਵਾ ਜਿਹੜੇ ਆ ਹੈਗੇ ਆ ਫੰਕਸ਼ਨ ਇਹਦੇ ਮੀਡੀਅਮ ਹਾਈ ਮੈਕਸਿਮਮ ਇਹ ਦੇਖੋ ਇਹ ਪ੍ਰੋਗਰਾਮ ਤੇ ਆ ਜਾਣਾ ਤੁਸੀਂ। ਹਾਂਜੀ ਇਹ ਸਟੈਂਡਰਡ ਹੈਗਾ ਸਾਡਾ ਮਿਕਸ ਕੱਪੜਿਆਂ ਵਾਸਤੇ। ਮਿਕਸ ਕੱਪੜਿਆਂ ਵਾਸਤੇ ਇਹ ਸਾਡੇ ਹੈਵੀ ਕੱਪੜੇ ਆ ਜਾਣਗੇ ਇੱਥੇ ਜਿਸ ਠੀਕ ਤਰ੍ਹਾਂ ਕੋਈ ਜੀਨਸ ਦੀਆਂ ਪੈਂਟਾਂ ਵਗੈਰਾ ਹੋ ਜਾਂਦੀਆਂ ਜਾਂ ਕੋਈ ਖੇਸ ਧੋਣਾ ਪੈ ਸਕਦਾ ਤੁਹਾਨੂੰ ਹਾਂਜੀ ਕੋਈ ਇਸ ਤਰ੍ਹਾਂ ਦਾ ਉਹ ਇੱਥੇ ਵਾਸ਼ ਕਰਨਾ ਜੀ। ਇੱਧਰੋਂ ਹੈਵੀ ਸਿਲੈਕਟ ਕਰਕੇ ਇਹਨੂੰ ਪਲੇ ਕਰ ਦੇਣਾ। ਠੀਕ ਹੋ ਗਿਆ ਇਸ ਤੋਂ ਬਾਅਦ ਇਹ ਜੈਂਟਲ ਆ ਜਾਂਦਾ ਜੀ। ਇਹ ਲੇਡੀਜ਼ ਕੱਪੜੇ ਨਹੀਂ ਜਿਹੜੇ ਲੌਨ ਵੈਲ ਦੇ ਹੁੰਦੇ ਨੇ ਉਹ ਹਾਂਜੀ। ਇੱਥੇ ਵਾਸ਼ ਕਰਨੇ ਹੈਗੇ ਨੇ। ਜੈਂਟਲ ਸਿਲੈਕਟ ਕਰਕੇ ਇਹਨੂੰ ਪਲੇ ਕਰ ਦੇਣਾ। ਇਸ ਤੋਂ ਬਾਅਦ ਕੁਇਕ ਆ ਜਾਂਦਾ ਜੀ। ਹਾਂਜੀ ਤੁਹਾਡੇ ਇਸ ਤਰ੍ਹਾਂ ਦੇ ਕੱਪੜੇ ਤੇ ਜਿਹੜੇ ਜ਼ਿਆਦਾ ਗੰਦੇ ਨਹੀਂ ਹੈ ਹਾਂਜੀ ਉਹ ਤੁਸੀਂ ਇੱਥੇ ਵਾਸ਼ ਕਰ ਲੈਣੇ ਆ। ਕੁਇਕ ਤੇ ਸਭ ਤੋਂ ਸ਼ਾਰਟ ਪ੍ਰੋਗਰਾਮ ਦਾ ਹੋ ਜਾਣਾ। ਅੱਛਾ ਇਹਨੂੰ ਸਿੰਪਲੀ ਪਾਵਰ ਔਨ ਕਰਨੀ ਹੈ। ਇਹ ਦੇਖੋ ਪਾਵਰ ਔਨ ਕੀਤੀ। ਹਾਂਜੀ ਇਹ ਤਾਂ ਮਿਕਸ ਕੱਪੜਿਆਂ ਵਾਲਾ ਪਹਿਲੇ ਮਿਕਸ ਸਿਲੈਕਟ ਹੈਗਾ। ਸਿਲੈਕਟ ਹੈਗਾ ਅਗਰ ਉਹ ਤੁਸੀਂ ਨਹੀਂ ਕਰਨੇ ਹੈਵੀ ਕਰਨੇ ਇਹ ਹੈਵੀ ਤੇ ਆ ਗਿਆ ਜੀ। ਹੈਵੀ ਤੇ ਆ ਗਿਆ ਇਹਨੂੰ ਪਲੇ ਕਰ ਦੇ। ਪਲੇ ਕਰਦੇ ਆ ਇਹ ਲੌਨ ਵੈਲ ਦੇ ਕੱਪੜਿਆਂ ਵਾਸਤੇ ਆ ਗਿਆ ਇਹਨੂੰ ਫੇਰ ਪਲੇ ਕਰ ਦੇ। ਠੀਕ ਹੈ ਲੋਨ ਇਹ ਵੈਲ ਕੁਇਕ ਆ ਜਾਏਗਾ। ਇਹ ਸਭ ਤੋਂ ਸ਼ਾਰਟ ਪ੍ਰੋਗਰਾਮ ਹੈਗਾ। ਅੱਛਾ ਇਹਦੇ ਵਿੱਚ ਜਿਹੜੇ ਕੁਇਕ ਹੈ ਇਹਦੇ ਵਿੱਚ ਤੁਸੀਂ ਆਪਣਾ ਲੋਨ ਵੈਲ ਦੇ ਵੀ ਜਿਹੜੇ ਕੱਪੜੇ ਕੋਈ ਜਿਹੜੇ ਵੀ ਕੱਪੜੇ ਜ਼ਿਆਦਾ ਗੰਦੇ ਨਹੀਂ ਨਾ ਹੈਗੇ ਗੰਦੇ ਨਹੀਂ ਉਹ ਹੈ ਤੁਸੀਂ ਇਸਤੇਮਾਲ ਕਰ ਸਕਦੇ ਕੋਈ ਵੀ ਹੋਣ। ਠੀਕ ਹੋ ਗਿਆ ਇਹ ਬਲੈਂਕਟ ਆ ਜਾਏਗਾ। ਕੰਬਲ ਵਗੈਰਾ ਜਿਹੜੇ ਕੰਬਲ ਇਹਦੇ ਵਿੱਚ ਵੱਡਾ ਕੰਬਲ ਨਹੀਂ ਧੋਤਾ ਜਾਏਗਾ। ਅੱਛਾ ਜਿਹੜਾ ਬੱਚਿਆਂ ਦਾ ਕੰਬਲ ਹੈ ਨਾ ਬੱਚਿਆਂ ਦਾ ਉਹ ਕੰਬਲ ਤੁਸੀਂ ਇੱਥੇ ਵਾਸ਼ ਕਰ ਠੀਕ ਸਕਦੇ ਹੋ ਗਿਆ ਬਸ ਇਹ ਵੀ ਇੱਕ ਕੰਬਲ ਸਿਲੈਕਟ ਕਰਕੇ ਇਧਰ ਪਲੇ ਕਰ। ਕਾਟਨ ਆ ਜਾਏਗਾ ਇਹ ਵੀ ਸਿਲੈਕਟ ਇਸ ਤਰ੍ਹਾਂ ਪਲੇ ਕਰ ਦੇਣਾ। ਇਹ ਵੂਲ ਦੇ ਸਰਦੀਆਂ ਦੇ ਸਵੈਟਰ ਜਰਸੀਆਂ ਵਗੈਰਾ ਜਿਹੜੇ ਉਹ ਵੂਲ ਦੇ ਲਿਆ ਕੇ ਪਲੇ ਕਰ ਦੇਣਾ। ਠੀਕ ਹੈ ਇਹਦੇ ਵਿੱਚ ਨਾ ਇੱਕ ਹੈ ਟੱਬ ਡਰਾਈ ਫੰਕਸ਼ਨ ਹੈਗਾ ਜੀ। ਟਬ ਡਰਾਈਵ ਇਹ 2 ਮਹੀਨੇ 'ਚ ਇੱਕ ਵਾਰੀ ਇਸਤੇਮਾਲ ਕਰਨਾ ਤੁਸੀਂ। ਟੱਬ ਡਰਾਈ ਤੇ ਲਿਆ ਕੇ ਇਹਨੂੰ ਪਲੇ ਕਰ ਦੇਣਾ। ਇਹ ਕੱਪੜੇ ਡਾਲ ਕੇ ਜਾਂ ਇਹਦੇ ਵਿੱਚ ਕੱਪੜੇ ਕੁਪੜੇ ਕੋਈ ਚੀਜ਼ ਨਹੀਂ ਡਾਲਣੀ ਨਾ ਸਰਫ ਨਾ ਕੱਪੜੇ। ਇਹ ਮਸ਼ੀਨ ਦੀ ਸਫਾਈ ਵਾਸਤੇ ਹੈ। ਸਿੰਪਲੀ ਸਿਰਫ ਸਿੰਪਲ ਮਸ਼ੀਨ ਹੀ ਹੈ। ਠੀਕ ਹੈ ਜਿਸ ਤਰ੍ਹਾਂ ਆਮ ਮਸ਼ੀਨ ਨੂੰ ਧੋ ਲਈਦਾ ਨਾ ਹਾਂਜੀ ਇਹਨੂੰ ਧੋਣਾ ਨਹੀਂ ਹੈ। ਇਹਨੂੰ ਸਿਰਫ ਟੱਬ ਡਰਾਈ ਤੇ ਲਿਆ ਕੇ ਤੁਸੀਂ ਪਲੇ ਕਰਨਾ। ਅੱਛਾ
ਇੱਕ ਇਹ ਸਫਾਈ ਰੱਖਣੀ ਹੈ ਇਹਦੀ, ਦੂਸਰਾ ਜਿਹੜੇ ਫਿਲਟਰ ਤੁਹਾਨੂੰ ਮੈਂ ਪਹਿਲੇ ਦੱਸੇ ਹੈਗੇ ਨੇ ਹਾਂਜੀ ਉਹ ਫਿਲਟਰ ਵਾਸ਼ ਕਰਨੇ ਆ। ਹੋਰ ਠੀਕ। ਤੁਸੀਂ ਇਹਦੀ ਸਫਾਈ ਵੈਸੇ ਕੱਪੜੇ ਦੇ ਨਾਲ ਗਿੱਲਾ ਸੁੱਕਾ ਮਾਰ ਲਓ, ਧੋਣਾ ਨਹੀਂ ਹੈਗਾ। ਠੀਕ ਆ, ਇਹ ਹੁਣ ਕਲੀਅਰ ਹੋ ਗਿਆ ਆਪਣਾ ਸਾਰਾ ਇਹ ਕਲੀਅਰ ਹੋ ਗਿਆ। ਅੱਛਾ, ਇਹ ਜਿਹੜਾ ਆਪਣਾ ਸਪਿਨ ਵਗੈਰਾ ਇਹ ਫੰਕਸ਼ਨ ਕਿਸ ਚੀਜ਼ ਦੇ ਮੁਤਲਕ ਆ ਪ੍ਰੋਗਰੈਸ ਇਹ ਦੇ? ਪਾਵਰ ਔਨ ਕੀਤੀ, ਹਾਂਜੀ ਇਹ ਪ੍ਰੋਸੈਸ ਤੇ ਆ ਜਾਣਾ ਤੁਸੀਂ। ਇਹ ਦੇਖੋ ਹੁਣ ਇਹ ਇਕੱਲਾ ਵਾਸ਼ ਚੱਲਦਾ ਪਿਆ ਹਾਂਜੀ ਕਿ ਇਹ ਮੈਨੂਅਲ ਚਲਾਉਣ ਵਾਸਤੇ ਆ। ਹੁਣ ਅਗਰ ਯਾਨੀ ਕਿ ਇਕੱਲਾ ਪ੍ਰੋਗਰਾਮ ਕੋਈ ਵੀ ਲਗਾਉਣਾ ਹੋਵੇ ਜਾਂ ਧੋਣ ਵਾਲਾ ਜਾਂ ਸਪਿਨ ਇਕੱਲਾ ਚਲਾਉਣਾ ਹੋਵੇ, ਕੱਲਾ ਚਲਾਉਣਾ ਹੋਵੇ ਕੋਈ ਵੀ, ਫੋਰ ਐਗਜ਼ਾਮਪਲ ਸਾਡੇ ਕੋਲ ਪਹਿਲੇ ਹੀ ਕੋਈ ਸੂਟ ਵਗੈਰਾ ਧੁੱਲੇ ਹੋਏ ਆ, ਹਾਂ ਉਹਨਾਂ ਨੂੰ ਸਪਿਨ ਕਰਨਾ ਹੈ। Spin ਕਰਨਾ। ਇਹ ਦੇਖੋ ਉਹਨਾਂ ਨੂੰ ਸਪਿਨ ਕਰਨ ਦਾ ਤਰੀਕਾ ਹੈ। ਇਹ ਪਾਵਰ ਔਨ ਕੀਤੀ, ਇਹਨੂੰ ਇੱਕ ਵਾਰੀ ਪ੍ਰੈਸ ਕਰੋਗੇ ਹੁਣ ਇਹ ਇਕੱਲੇ ਕੱਪੜੇ ਨੂੰ ਵਾਸ਼ ਕਰੇਗੀ। ਠੀਕ ਇਹਨੂੰ ਸਟਾਰਟ ਕਰ ਦੇਣਾ ਜੀ। ਠੀਕ ਆ, ਦੂਸਰੀ ਵਾਰੀ ਪ੍ਰੈਸ ਕਰੋਗੇ ਤੇ ਇਹ ਵਾਸ਼ ਤੇ ਖੰਗਾਲਣ ਦਾ ਪ੍ਰੋਗਰਾਮ ਸਿਲੈਕਟ ਹੋ ਜਾਏਗਾ। ਠੀਕ ਤੀਸਰੀ ਵਾਰੀ ਖੰਗਾਲਣ ਤੇ ਸਪਿਨ ਦਾ ਹੋ ਜਾਏਗਾ। ਚੌਥੀ ਵਾਰੀ ਕੱਲਾ ਸਪਿਨ ਹੋ ਜਾਏਗਾ। ਸਪਿਨ ਹੋ ਜਾਏਗਾ। ਇਹ ਇਧਰੋਂ ਕੱਲਾ ਸਿਲੈਕਟ ਕਰਕੇ ਤੁਸੀਂ ਪਲੇ ਕਰ ਲੈਣਾ। ਅੱਛਾ, ਇਹ ਜਿਹੜੇ ਪੁਆਇੰਟ ਆ ਰਹੇ 9 ਇਹ ਮਿੰਟ ਹੈਗੇ ਜੀ ਇਹਦੇ ਵਿੱਚ, ਮਿੰਟ ਤੇ ਹੈਗੇ, ਯਾਨੀ ਕਿ ਜੇ ਸਪਿਨ ਟਾਈਮ ਹੈਗਾ ਜੇ ਨਾ ਇਹ 9 ਮਿੰਟ ਦੇ ਵਿੱਚ ਇਹ ਖਤਮ ਹੋ ਜਾਏਗਾ। 9 ਮਿੰਟ ਦੇ ਵਿੱਚ ਖਤਮ ਹੋ ਜਾਏਗਾ। ਅੱਛਾ, ਇਹ ਟਾਈਮ ਜਿਹੜਾ ਅਸੀਂ ਇਹ ਸਿਲੈਕਟ ਕੀਤਾ ਹੋਇਆ, ਅਸੀਂ ਇਹਨੂੰ ਟਾਈਮ ਨੂੰ ਆਟੋ ਸਿਲੈਕਟ ਕਰ ਸਕਦੇ ਹਾਂ ਕਿ ਮਸਲਨ ਕਿ ਡਿਫਾਲਟ ਤੇ ਹੈ ਹੀ ਆ ਇਹਨਾਂ, ਆਪਣੀ ਮਰਜ਼ੀ ਦੇ ਮੁਤਾਬਕ ਅਸੀਂ ਕਸਟਮ ਘੱਟ ਜਾਂ ਵੱਧ ਤੁਸੀਂ ਕਹਿੰਦੇ ਹਾਂਜੀ। ਉਹ ਨਹੀਂ ਹੋਏਗਾ, ਉਹ ਇਹਦੇ ਵਿੱਚ ਫੀਡ ਹੈਗਾ ਜੀ। ਉਹ ਫੀਡ ਆ ਤੁਸੀਂ ਯਾਨੀ ਕੋਈ ਕਿ ਪ੍ਰੋਗਰਾਮ ਦਾ ਟਾਈਮ ਜਿਹੜਾ ਹੈਗਾ ਨਾ ਉਹ ਹਾਂਜੀ ਸਾਰਾ ਫੀਡ ਹੈਗਾ, ਠੀਕ ਹੋ ਗਿਆ। ਉਹ ਘੱਟ ਜਾਂ ਵੱਧ ਨਹੀਂ ਹੋਣਾ। ਇਹਦੇ ਵਿੱਚ ਦੇਖੋ ਡਿਲੇ ਦਾ ਟਾਈਮ ਹੈਗਾ ਜੀ। ਹਾਂਜੀ ਇਹਨੂੰ ਅਗਰ ਅਸੀਂ ਸਾਡੇ ਉਦੋਂ ਪਾਕਿਸਤਾਨ 'ਚ ਨਹੀਂ ਚੱਲਦਾ ਇਹ ਬਿਲਫਰਜ਼ ਹਜੇ ਮੈਂ 2 ਸਿਲੈਕਟ ਕੀਤਾ, ਹਾਂਜੀ ਇਹ ਮਸ਼ੀਨ ਸਾਰੀ ਬੰਦ ਹੋ ਗਈ ਜੀ। ਮਸ਼ੀਨ 2 ਘੰਟੇ ਦੇ ਬਾਅਦ ਚੱਲੇਗੀ। ਟਾਈਮਰ ਹੈ, ਟਾਈਮਰ ਆ ਲਗਾਉਣਾ ਚਾਹੋ, ਸਾਡੇ ਨਹੀਂ ਜ਼ਰੂਰਤ ਹੈ ਕਿਤੇ ਚੱਲਦੀ ਉਸ ਤਰ੍ਹਾਂ। ਇਹ ਟਾਈਮਰ ਅਸੀਂ ਕਿ ਅਸੀਂ ਇਸ ਤਰ੍ਹਾਂ ਹੀ ਸਿਲੈਕਟ ਕਰ ਸਕਦੇ ਹਾਂ ਹਾਂਜੀ ਕਿ ਪਾਵਰ ਔਨ ਕੀਤੀ 2 3 ਜਿੰਨੇ ਮਰਜ਼ੀ ਕਰ ਲਓ, ਉਹਨੇ ਘੰਟੇ ਹੈ ਇਹ ਉਨੇ ਘੰਟੇ ਆ। ਅਗਰ ਇਹਨੂੰ ਖਤਮ ਕਰਨਾ ਪਾਵਰ ਆਫ ਕਰਕੇ ਇਹ ਖਤਮ ਹੋ ਜਾਏ। ਖਤਮ ਹੋ ਜਾਏਗਾ। ਆਟੋਮੈਟਿਕ ਇਹਨੂੰ ਜੇ ਤੁਸੀਂ ਚਲਾਉਣਾ ਹੈ ਨਾ, ਇਹ ਦੇਖੋ ਇਹ ਵਾਟਰ ਲੈਵਲ ਉਹ ਕਰਦਾ ਪਿਆ ਨੇ, ਵਾਟਰ ਲੈਵਲ ਉਹਨੇ ਖੁਦ ਹੀ ਐਡਜਸਟ ਕਰ ਲੈਣਾ, ਤੁਹਾਨੂੰ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਠੀਕ ਹੋ ਗਿਆ। ਅੱਛਾ, ਵਾਟਰ ਲੈਵਲ ਉਹਨੇ ਫਿਲਹਾਲ ਤਾਂ ਉਹਨੇ ਲੋ ਕੀਤਾ ਆ। ਅਗਰ ਅਸੀਂ ਇਹਦੇ ਵਿੱਚ ਕੱਪੜੇ ਡਾਲਦੇ ਹਾਂ, ਕੋਈ ਵੀ ਸੂਟ ਡਾਲਦੇ ਹਾਂ, ਤੇ ਉਹ ਆਪਣਾ ਵਾਟਰ ਲੈਵਲ ਫਿਰ ਵੱਧ ਘੱਟ ਆਪਣੀ ਆਪੇ ਹੀ ਕਰ ਲਏਗਾ, ਆਪ ਹੀ ਕਰ ਲਏਗਾ। ਲੇਕਿਨ ਉਹਦੇ ਵਿੱਚ ਵੀ ਇੱਕ ਆਪਸ਼ਨ ਫਿਰ ਵੀ ਹੈਗਾ ਵਾ, ਜੇ ਕਿਸੇ ਟਾਈਮ ਕੱਪੜੇ ਵਿੱਚ ਡਿਪ ਨਹੀਂ ਹੁੰਦੇ ਉਸ ਤਰ੍ਹਾਂ, ਹਾਂਜੀ। ਇਹ ਤੁਹਾਨੂੰ ਨਜ਼ਰ ਆ ਰਿਹਾ ਸਾਹਮਣੇ ਹਾਂਜੀ। ਇਹਦੇ ਵਿੱਚੋਂ ਨਾ, ਉਹ ਤੁਸੀਂ ਪ੍ਰੋਗਰਾਮ ਤੋਂ ਇਹਨੂੰ ਖੁਦ ਬ ਖੁਦ ਇਹਨੂੰ ਘੱਟ ਵੱਧ ਦਾ ਕਰ ਸਕਦੇ ਹੋ ਅਗਰ ਜ਼ਰੂਰਤ ਮਹਿਸੂਸ ਕਰੋ ਤੁਸੀਂ। ਕਿ ਇਸ ਤਰ੍ਹਾਂ ਹੋ ਜਾਂਦਾ ਨਾ ਕਿ ਬਾਜ਼ਗਤ ਕੱਪੜੇ ਜ਼ਿਆਦਾ ਵਾ ਜਾਂ ਥੋੜ੍ਹੇ ਆ, ਬਹੁਤੇ ਡਿਪ ਹੋਣੇ ਚਾਹੀਦੇ ਆ ਇਹ, ਹਾਂਜੀ, ਉਹ ਫਿਰ ਇੱਥੇ ਤੁਸੀਂ ਲੋ ਜਾਂ ਮੀਡੀਅਮ ਹਾਈ ਕਰ ਸਕਦੇ ਆ ਆਪਣੀ ਮਰਜ਼ੀ ਨਾਲ, ਆਪਣੀ ਮਰਜ਼ੀ ਜਿੱਦਾਂ ਮਰਜ਼ੀ ਨਾਲ। ਕਰ ਲਓ। ਇਹਦੇ ਵਿੱਚ ਆਪਸ਼ਨ ਹੈਗਾ ਜੀ ਬਸ, ਠੀਕ ਹੋ ਗਿਆ। ਹੋਰ ਕੁਛ। ਬਹੁਤ ਸ਼ੁਕਰੀਆ। ਨਾਮ ਕੀ ਤੁਹਾਡਾ? ਸ਼ਾਹਿਦ ਨਾਮ। ਸ਼ਾਹ ਨਾਮ। ਤੁਹਾਡੀ ਸ਼ॉप कितने? शॉप नहीं, मैं कंपनी तो आया। अच्छा, कौन सी कंपनी है आपकी? हायर।